जस टीवी देख रहे हो, मैं के पी सिंह टू द पॉइंट तुहाडा सब का स्वागत करदा। पंजाब विच भाजपा ने अपने पैर पसारने ते उसके लिए भाजपा हाईकमान लगातार मंथन में लगी हुई है। पंजाब भाजपा के अंदरूनी कलेष है, उसनों सुलझाना पहली उन्हां दी जिम्मेवारी बनती पई है। तो उस तो अलावा किसान संघर्ष है जिन्हें पंजाब भाजपा से राह रोके हुए है। तो इस सब के विचाले अंदरूनी कलेष है जिहड़ा वह लगातार वधदा जा रहा। तो अंदरूनी कलेष के विचाले हाईकमान ने अल्टीमेटम तक दे दिता है पंजाब भाजपा को कि अपने मुद्दे सुलझाओ तो ही 2022 की तैयारी हो सकती है। तो जो पंजाब भाजपा अगू तर्क दिंदी है कि किसान संघर्ष करके उन्होंने मसले जोड़े गंभीर है, तो उदों पंजाब भाजपा ये गल कही जाती है कि वह मुद्दे भी सुलझा ले जाएंगे। बहुत सारे सवाल है, कई खबर पर मोहर लगती है, कई नहीं लगती, पर इस सब के विचाले भाजपा ने अपने कुनबे में वादा किया। तो इसनों इस तरीके का प्रचार है किया कि कई वड्डे सिख आगू है पंजाब भाजपा में शामिल हो गया। ये प्रचार कितना असरदार है, इस प्रचार में कितना दम है, सारे सवाल होंगे। पंजाब भाजपा कमसान हाईकमान का की प्लान। बड़ा सवाल इस डिबेट के असं पुछांगे, अकालियों का गठजोड़ टुटन तो बाद पंजाब भाजपा कि गिनती मिनती च लगी है। इस सवाल से बहस होगी, पैनल साडा मौजूद है, उन्होंने तारुफ करा रहे हैं, उस तो बाद डिबेट शुरू करा। मालविंद सिंह माली पोलीटिकल कमेंटेटर के तौर पर विचरते हैं। माली साहब सोशल मीडिया से बहुत ही वड्डिया वड्डिया पोस्टा पाते हैं, तो उस तो बाद जिहड़ी पंजाब की सियासत आ उन्हों एक दिशा देने वाला काम भी करते, तो किसान संघर्ष से भी बहुत कुछ लिखते पे। इस करके मिस्टर माली नूं सद्दिया। माली साहब बहुत स्वागत है सर तुहाडा। दयाल सोडी पंजाब भाजपा के बहुत ही सीनियर आगू ने, दयाल सोडी भी दिल्ली गेड़ा मारे आए हैं, तो बाकी बहुत लीडर ने दिल्ली बैठे है, उत्थे उन्हां दिशा निर्देश मिलने हैं। तो तुसीं करना की है 2022 दे विच, क्योंकि भाजपा के अंदरूनी कलेष भी है, किसान संघर्ष भी है, बहुत सारे मुद्दे पंजाब भाजपा के अगे खड़े है, जिन्हों दिल्ली कितना समझती है, यह सवाल दयाल सोडी समझने की कोशिश करांगे। दयाल सोडी सर बहुत स्वागत है तुहाडा। धन्यवाद। राणा बलजीत सिंह चहल कांग्रेस स्पोक्सपर्सन है, इन्हां दे भी दिल्ली दीयां रिपोर्टां ते नज़र है, पर पंजाब भाजपा जिस तरीके नाल पंजाब दे विच दलित कार्ड खेड रही है, उस तो अलावा होर जिहड़े कार्ड खेड रही है, उस ते भी कांग्रेस नज़र हैगी है, क्योंकि कांग्रेस ते हमेशा इल्ज़ाम लगते रहे कि पंजाब भाजपा दा जिहड़ा विरोध हो रहा है वह कांग्रेस करवाउंदी पई है। इस करके राणा बलजीत सिंह चहल नूं सद्दिया। राणा बलजीत सिंह चहल तुहाडा बहुत स्वागत है। सब तो पहला सवाल दयाल सोडी तुहानूं करना चाहूँगा। दयाल सोडी पंजाब भाजपा तो हाईकमान नाराज़ है, ये खबर सच है जां गलत है? देखो के पी सिंह जी, गल इस तरह है कि नाराजगी वाली कोई गल नहीं, कोई भी राजनीतिक पार्टी है उहदे विच उतरा चढ़ा आउंदे रहिंदे ने, लेकिन जिहड़ी साडी केंद्र दी हाई कमान है उहने पंजाब दे इलैक्शन नूं ध्यान विच रखदिआं होइआं साडी जिहड़ी पंजाब दी जिहड़ी कह सकदे आ कि मेन जिहड़े साडे प्रधान ने, साडे प्रभारी ने जां साडे वाइस प्रधान ने, उन्हां नूं बुला के चोणां ते चर्चा करना एक राजनीतिक पार्टियां दा सुभाविक एक काम हुंदा है। नाराजगी वाली कोई गल नहीं, जिहड़ी उन्होंने दिशा निर्देश 2022 दे इलैक्शन नूं लैके साथों जिहड़े विचार साडे लए ने और जिहड़े सानूं सुझा दित्ते ने, वह सारा जिहड़ा अमल है ग्राउंड लैवल तक लागू होण दे लई भारतीय जनता पार्टी पंजाब दी इकाई ने काम करना है। और सुभाविक है कि जिहड़ी अपनी केंद्रीय हाई कमान हुंदी है किसी भी पार्टी दी, उहदे दिशा निर्देश जिहड़े हुंदे आ ते अगे जिहड़ी स्टेट लैवल की बॉडी होंगी है उन्हें वो जो ग्राउंड लैवल से लागू करने। दयाल सोडी जी तुम हाईकमान ने कोई अल्टीमेटम दिता है भाई इन्ने दिन है तो सुधर जाओ नहीं तो फिर असं कमान सामांगे, कोई यही गल हुई है कि तुम मननी नहीं? के पी सिंह जी अल्टीमेटम कोई नहीं दिता, सारिया गलों पर विचार होया, पंजाब के हालात की ने, पंजाब के जो वर्कर ने उन्होंने किस तरह की जी गठन की स्थिति है सारी वो चर्चा हो रही है, लेकिन यहो जी कोई गल नहीं अल्टीमेटम वाली। वो तो आप जो कोई भी आप प्लान बनाने हैं कि इन्नी तरीक तक आप काम कर लिए, उस तो अगली तरीक पंद्रवाड़े के आप काम कर लिए, क्योंकि स्टेट तो लैके बूथ लैवल तक मीटिंगां का सिलसिला और डिस्ट्रिक्ट लैवल। सर किन्ने दयाल सोडी साहब किन्ने दिन तुहानूं दित्ते आ, 45 दिन दित्ते आ जां ज्यादा दित्ते आ? नहीं उहदे विच के पी सिंह जी 31 जुलाई तक उन्होंने कहा है कि तुसीं जिन्ना पंजाब दे विच अपना संगठन है चाहे वह बूथ लैवल का चाहे ब्लॉक लैवल का चाहे डिस्ट्रिक्ट लैवल का, उहदे उपर उन्होंने कहा कि तुसीं उदों तक इन्हां दा जिहड़ा दौरा है जां जिथे किते कमी पेशी है उहनूं मुकम्मल करवा लो। चलो तुसीं मेरी खबर ते मोहर लाती सर, 45 दिन बन गए 31 जुलाई तक। राणा बलजीत सिंह चहल तुहाडी पार्टी भी कमसान हैगा, तुसीं पंजाब भाजपा के कमसान से लगातार बयानबाजी करते पे हो, इस सब के विचाले उन्होंने नवे आगू शामिल करते हैं,
कांग्रेस की टिप्पणी। मैं कह रहा सीगा तुहाडी पार्टी जी घमसान मचा होया, तुसी पंजाब भाजपा ते लगातार टिप्पणियां करदे हो, इन्होंने तो नवे आगू शामिल करने शुरू करते, तुसी कहिंदे सीगे पंजाब भाजपा नाल किसी ने तुरना नहीं गे, ये तो वड्डे वड्डे लीडर कहिंदे असीं शामिल कर लिया। नहीं के पी साहब, मैं देखिया जिहड़े लीडर इन्होंने शामिल कीते आ ओह दे आर नॉन वैल्यूएबल्स, उन्हां दी कोई वैल्यू नहीं हैगी। जिस तरह इस वेले शाख बचाउण लई हरेक तरह का गठबंधन करन नूं अकाली दल तैयार है, उसे तरह बीजेपी वाले आ हुण जिवें हाथी वाले ना उन्होंने कर रख्या, खत्म हाथी वाले भी सी ते खत्म अकाली भी सीगे, तो इस तरह की कोई गल नहीं है, जिन्हों मर्जी करने। इस बारी जिहड़े पंजाब दे मुद्दियां दे उपर इलैक्शन होने आ, ते सब तो वड्डा मुद्दे पंजाब दे विच मैं समझदा दो उपर क्याऊगा भी, एक तां बेअदबी वाला मुद्दा की कांग्रेस पार्टी बेअदबी दे दोषियों नूं अंदर करा सकती है, दूसरा मुद्दा आऊगा जिहड़ा किसानी दे तिन्नां बिलां नूं लैके। सो जिहड़े लोग इन्हां किसानां दे नाल खड़दे आ, जे किसानां दी बाह फड़दे आ, ਉਹ ਲੋਕ ਅੱਗੇ ਲੋਕਾਂ ਦੇ ਵਿੱਚ ਜਾ ਆਪਦੀ ਆਵਾਜ਼ ਲੈ ਕੇ ਜਾਂਦੇ ਰਹਿਣਗੇ। ਅਦਰਵਾਈਜ਼ ਤੁਸੀਂ ਦੇਖ ਲਓ ਇਸ ਵਾਰੀ ਜੋ ਲੜਾਈ ਹੈ ਬੜੀ ਗੰਭੀਰ ਲੜਾਈ ਹੈ, ਸੋਚ ਦੀ ਲੜਾਈ ਹੈ, ਮਸਲਿਆਂ ਦੀ ਲੜਾਈ ਹੈ। ਠੀਕ ਠੀਕ ਹੈ ਦਿਆਲ ਸੋਟੀ ਜੀ। ਸਰ ਤੁਸੀਂ ਦਿੱਲੀ ਕੋ ਸ਼ਾਮਿਲ ਕਰਵਾਏ ਆਗੂ, ਐਡੇ ਵੱਡੇ ਆਗੂ ਸੀਗੇ ਸਰ, ਪੰਜਾਬ ਵਿੱਚ ਸ਼ਾਮਿਲ ਕਰਵਾ ਲੈਂਦੇ, ਤੁਹਾਡੇ ਵੱਡੇ ਵੱਡੇ ਲੀਡਰ ਸਰ ਉੱਥੇ ਪਹੁੰਚੇ ਹੋਏ ਸੀਗੇ, ਦਿੱਲੀ ਕੋ ਚੁਣਿਆ ਸਰ ਤੁਸੀਂ, ਕਿ ਦਿੱਲੀ ਨੂੰ ਦਿਖਾਉਣਾ ਵੀ ਭਾਈ ਜਿਹੜਾ 45 ਦਿਨ ਦਾ ਅਲਟੀਮੇਟ ਤੁਸੀਂ ਦਿੱਤਾ ਸੀ ਉਹ ਕੰਮ ਕਰਨਾ ਸ਼ੁਰੂ ਕਰਤਾ? ਏਪੀ ਸਿੰਘ ਜੀ, ਸੁਭਾਵਕ ਇਹ ਗੱਲ ਸੀਗੀ ਕਿ ਸਾਡੀ ਲੀਡਰਸ਼ਿਪ, ਸਾਡੇ ਪੰਜਾਬ ਦੇ ਪ੍ਰਧਾਨ, ਸਾਡੇ ਇੰਚਾਰਜ, ਸਾਡੇ ਜਿਹੜੇ ਜਨਰਲ ਸੈਕਟਰੀ ਹੈ, ਉਹਨਾਂ ਦਿੱਲੀ ਸਾਰੇ ਗਏ ਹੋਏ ਨੇ, ਔਰ ਉਹ ਪ੍ਰੋਗਰਾਮ ਜਿਹੜਾ ਬਣ ਗਿਆ ਕਿ ਦਿੱਲੀ ਦੇ ਵਿੱਚ ਸਾਡੀ ਸਾਰੀ ਜਿਹੜੀ ਕੋਰ ਗਰੁੱਪ ਹੈ ਉਹ ਵੀ ਜਿਵੇਂ ਉੱਥੇ ਸਾਰੇ ਬੈਠੇ ਹੋਏ ਨੇ, ਅਤੇ ਉਹਨਾਂ ਨੇ ਕਹਿਣ ਦੇ ਉੱਪਰ ਹੀ ਵੀ ਤੁਸੀਂ ਦਿੱਲੀ ਆ ਜਾਓ, ਉਹ ਕਹਿੰਦੇ ਵੀ ਅਸੀਂ ਦਿੱਲੀ ਆ ਜਾਂਦੇ ਹਾਂ, ਕੋਈ ਇਹੋ ਜਿਹੀ ਗੱਲ ਨਹੀਂ ਹੈ। ਜਿਹੜੇ ਪਹਿਲਾਂ ਅਸੀਂ ਆਗੂ ਸ਼ਾਮਿਲ ਕੀਤੇ ਹੈ ਉਹ ਚੰਡੀਗੜ੍ਹ ਵੀ ਕੀਤੇ ਹੈ। ਮੈਂ ਕੇ ਪੀ ਸਿੰਘ ਜੀ ਇੱਕ ਗੱਲ ਤੁਹਾਨੂੰ ਦੱਸ ਦਿੰਦਾ, ਤੁਸੀਂ ਮੈਥੋਂ ਕੁਐਸਚਨ ਨਹੀਂ ਪੁੱਛਿਆ, ਮੈਂ ਆਪ ਹੀ ਦੱਸ ਦਿੰਦਾ ਤੁਹਾਨੂੰ ਕਿ ਜਿਸ ਤਰ੍ਹਾਂ ਕਾਂਗਰਸ ਵਾਲੇ ਵੀਰ ਨੇ ਜਿਹੜੀ ਖਟਾਸ਼ਕ ਜਿਹੜਾ ਹੈਗਾ ਇੱਕ ਪੁਆਇੰਟ ਦਿੱਤਾ ਹੈ ਭਾਰਤੀ ਜਨਤਾ ਪਾਰਟੀ ਦੇ ਉੱਪਰ, ਮੈਂ ਤੁਹਾਨੂੰ ਆਉਣ ਦੀ ਰਿਕਾਰਡ ਕੇ ਪੀ ਸਿੰਘ ਜੀ ਦੱਸ ਸਕਦਾ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਵਿੱਚ ਸਟੇਟ ਤੋਂ ਲੈ ਕੇ ਹੁਣ ਤੱਕ ਜਦੋਂ ਦਾ ਆਪਾਂ ਕਹਿ ਸਕਦੇ ਹਾਂ ਕਿ ਕਿਸਾਨੀ ਅੰਦੋਲਨ ਤੋਂ ਚੱਲਿਆ ਤੇ ਕੁਝ ਲੋਕਾਂ ਨੇ ਜਿਹੜਾ ਹੈਗਾ ਪਾਰਟੀ ਛੱਡੀ, ਕੇਵਲ 104 ਲੋਕਾਂ ਨੇ ਪਾਰਟੀ ਜਿਹੜੀ ਹੈਗੀ ਹੈ ਉਹ ਸਾਡੇ ਛੱਡ ਕੇ ਗਏ ਨੇ, ਔਰ ਔਨ ਰਿਕਾਰਡ ਮੈਂ ਤੁਹਾਨੂੰ ਲਿਸਟ ਦੇ ਦੂੰਗਾ 4000 ਤੋਂ ਉੱਪਰ ਲੋਕਾਂ ਨੇ ਸਾਡੀ ਪਾਰਟੀ ਨੂੰ ਜੁਆਇਨ ਕੀਤਾ, ਉਹ ਸਾਰੇ ਅਸੀਂ ਚੰਡੀਗੜ੍ਹ ਕਰਵਾਏ ਨੇ, ਇਹੋ ਜਿਹੀ ਕੋਈ ਗੱਲ ਨਹੀਂ ਕਿ ਦਿੱਲੀ ਦਾ ਕੋਈ ਲਹਿਦਾ ਪ੍ਰੋਗਰਾਮ ਬਣਿਆ ਹੋ। ਠੀਕ ਹੈ, 4000 ਲੋਕ ਸ਼ਾਮਿਲ ਹੋਏ ਤੁਹਾਡੀ ਪਾਰਟੀ 'ਚ ਅਤੇ 104 ਲੋਕਾਂ ਨੇ ਤੁਹਾਡੀ ਪਾਰਟੀ ਛੱਡੀ ਹੈ ਕਿਸਾਨ ਅੰਦੋਲਨ ਦੌਰਾਨ, ਇਹੀ ਕਹਿ ਰਹੇ ਹੋ? ਬਿਲਕੁਲ ਜੀ, ਆਉਣ ਦੀ ਰਿਕਾਰਡ। ਠੀਕ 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 ਹੈ ਮਾਲੀ ਸਾਹਿਬ, ਮਾਲੀ ਸਾਹਿਬ ਇੱਕ ਮਿੰਟ ਤੁਹਾਡੇ ਤੋਂ ਮੈਂ ਪਹਿਲਾਂ ਲੈ ਲਵਾਂ, ਉਸ ਤੋਂ ਬਾਅਦ ਮੈਂ ਬਾਅਦ 'ਚ ਆਊਂਗਾ ਤੁਹਾਡੇ ਕੋਲ। ਮਾਲੀ ਸਾਹਿਬ, ਜਿਹੜਾ ਪੰਜਾਬ ਭਾਜਪਾ ਦੇ ਵਿੱਚ ਇਹ ਸਾਰਾ ਕਲੇਸ਼ ਪਿਆ ਹੋਇਆ, ਉਸ ਨੂੰ ਦਰਕਿਨਾਰ ਕਰਕੇ ਪੰਜਾਬ ਭਾਜਪਾ ਦਾ ਪਲਾਨ ਦੇਖਿਆ ਜਾਵੇ, ਜਾਂ ਉਸ ਨੂੰ ਜੋੜ ਕੇ ਅਤੇ ਕਿਸਾਨ ਸੰਘਰਸ਼ ਨਾਲ ਇਹ ਸਾਰਾ ਕੁਝ ਜੋੜ ਕੇ ਫਿਰ ਪੰਜਾਬ ਭਾਜਪਾ ਦਾ ਪਲਾਨ ਦੇਖਿਆ ਜਾਵੇ? ਮਾਲੀ ਸਾਹਿਬ ਕਿਵੇਂ ਦੇਖਿਆ ਜਾਵੇ? ਕੇ ਪੀ ਜੀ, ਜਿਹੜਾ ਆਇਆ ਰਾਮ ਗਿਆ ਰਾਮ ਦੀ ਖੇਡ ਚੱਲ ਰਹੀ ਆ, ਸ਼ਾਮਿਲ ਹੋ ਗਏ ਉਧਰੋਂ ਆ ਗਏ ਵੱਡੇ ਨੇ ਛੋਟੇ ਨੇ, ਇਹ ਕਿਸਾਨ ਅੰਦੋਲਨ ਦੇ ਸੰਦਰਭ ਨੂੰ ਅੱਖੋਂ ਪਰੋਖੇ ਕਰਕੇ ਇਹਦੇ ਸਹੀ ਅਰਥ ਸਮਝੇ ਨਹੀਂ ਜਾ ਸਕਦੇ ਜੀ, ਕਿਉਂਕਿ ਜਿਹੜੀਆਂ ਸਿਆਸੀ ਪਾਰਟੀਆਂ ਨੇ ਕਿਸਾਨ ਅੰਦੋਲਨ ਨੇ ਜਿਹੜੇ ਮੁੱਦੇ ਬਾਰੇ ਨੇ ਜੋ ਸਿਆਸਤ 'ਚ ਬਦਲਣ ਦੀ ਮੰਗ ਕਰਦੇ ਨੇ, ਜਿਵੇਂ ਰਾਸ਼ਟਰ ਸਾਰੀਆਂ ਪਾਰਟੀਆਂ ਨੂੰ ਉਹਨਾਂ ਨੇ ਇੱਕ ਰੂਪ 'ਚ ਕਟਹਿਰੇ ਦੇ ਵਿੱਚ ਖੜਾ ਕੀਤਾ ਹੋਇਆ, ਇਹ ਆਪਣੀਆਂ ਨੀਤੀਆਂ ਪਾਲਸੀਆਂ ਨੂੰ ਬਦਲਣ ਦੀ ਥਾਂ ਇਹ ਵੀ ਦੋ ਵੱਡੇ ਉੱਧਰ ਆ ਗਏ ਦੋ ਵੱਡੇ ਉੱਧਰ ਆ ਗਏ ਇਹ ਖੇਡ ਰਹੇ ਨੇ, ਇਹਦਾ ਅਮਲੀ ਤੌਰ 'ਤੇ ਕੋਈ ਅਸਰ ਨਹੀਂ ਹੋਣਾ। ਹਾਂ, ਸਿਆਸੀ ਪਾਰਟੀਆਂ ਦੇ ਅੰਦਰ ਜਿਹੜਾ ਘਮਸਾਨ ਚੱਲ ਰਿਹਾ, ਬਹਿਸ ਚੱਲ ਰਹੀ ਆ ਜਾਂ ਬੋਲ ਰਹੇ ਨੇ, ਉਹਦੇ ਉੱਤੇ ਵੀ ਕਿਸਾਨ ਅੰਦੋਲਨ ਦੀ ਅਸਰ ਆ ਵੀ ਕਿਸਾਨ ਅੰਦੋਲਨ ਨੂੰ ਕਿਵੇਂ ਨਜਿੱਠਿਆ ਜਾਣਾ ਚਾਹੀਦਾ, ਇਹਦੇ ਪ੍ਰਤੀ ਕਿਹੋ ਜਿਹੀ ਪਹੁੰਚ ਅਖਤਿਆਰ ਕਰਨੀ ਚਾਹੀਦੀ ਆ। ਅਸਲ ਮਸਲਾ ਇਹ ਆ ਜਿਹਨੂੰ ਦਰਕਿਨਾਰ ਕਰਕੇ ਇਹ ਸਾਰੀਆਂ ਦੂਜੀਆਂ ਖੇਡਾਂ ਖੇਡ ਰਹੇ ਨੇ। ਠੀਕ ਹੈ, ਮੈਂ ਇੱਕ ਛੋਟਾ ਬ੍ਰੇਕ ਲਊਂਗਾ, ਬ੍ਰੇਕ ਤੋਂ ਵਾਪਸ ਆਊਂਗਾ ਮਾਲੀ ਸਾਹਿਬ, ਤੁਹਾਡੇ ਤੋਂ ਹੋਰ ਕਮੈਂਟ ਵੀ ਲੈਣੇ ਆ। ਏਕਲਾ ਚਲੋ ਵਾਲਾ ਫਾਰਮੂਲਾ ਜਿਹੜਾ ਪੰਜਾਬ ਜਿਹੜਾ ਬੀਜੇਪੀ ਦਾ ਹੁੰਦਾ ਕਿ ਉਹ ਪੰਜਾਬ ਵਿੱਚ ਕਾਮਯਾਬ ਹੋ ਸਕੇਗਾ, ਸਵਾਲ ਬੜਾ ਮਹੱਤਵਪੂਰਨ ਹੈ, ਕਿਉਂਕਿ ਪੰਜਾਬ ਵਿੱਚ ਜਿਹੜੀ ਬੀਜੇਪੀ ਦੀ ਬਾਕੀ ਦੇਸ਼ ਦੇ ਵਿੱਚ ਜਿਸ ਤਰੀਕੇ ਨਾਲ ਪਲਾਨਿੰਗ ਚੱਲਦੀ ਉਹ ਪੰਜਾਬ ਵਿੱਚ ਨਹੀਂ ਚੱਲਦੀ, ਇਹ ਬੀਜੇਪੀ ਨੂੰ ਖੁਦ ਨੂੰ ਪਤਾ, ਇਸ ਕਰਕੇ ਪੰਜਾਬ ਵਾਸਤੇ ਵੱਖਰੀ ਪਲਾਨਿੰਗ ਵੱਖਰੀ ਸੋਚ ਦੀ ਜ਼ਰੂਰਤ ਹੈ। ਪੰਜਾਬੀਆਂ ਨੂੰ, ਦਲਿਤਾਂ ਦਾ ਜਿਹੜਾ ਹਿੰਦੂ ਭਾਈਚਾਰਾ, ਸਿੱਖ ਭਾਈਚਾਰਾ, ਉਹ ਸਾਰੇ ਭਾਈਚਾਰੇ ਨੂੰ ਭਰੋਸੇ ਵਿੱਚ ਲੈਣਾ ਬੀਜੇਪੀ ਦੇ ਲਈ ਬਹੁਤ ਵੱਡੀ ਚੁਣੌਤੀ ਹੈ। ਵਾਪਸ ਆ ਰਹੇ ਹਾਂ।
एक फिर थोड़ा स्वागत करते हैं। वड्डा सवाल एक पूछ रहे हैं, अकालियों नाल गठजोड़ टुटन तो बाद पंजाब च भाजपा कि गिनती मिनती च लगी है? माली साहब, माली साहब जिस तरीके नाल ये लोग शामिल किए गए बीजेपी दे विच दिल्ली दे विच, उस नूं नैशनल मीडिया दे विच इस तरीके नाल प्रचारिया गया कि बहुत वड्डे सिख लीडर पंजाब दे विच बीजेपी दे विच शामिल हो गए है, सर उहदा मतलब की है? माली साहब इत्थे जे विरोधी पार्टी नूं पुछे उह कहिंदे जी उहनां दे गुआंढियां नूं पुछ लो, गुआंढी वी उहनां दे नाल नहीं हैगे, ते बीजेपी कहिंदी है बहुत वड्डे लीडर शामिल हो गए। माली साहब देखो जी, असल च संकट के मौके जिम्मे मैं तुम्हें पहली गल कही है ना, वह नौजवान आगू रहा फेडरेशन वेले, किसी मौके वह वड्डे आगू रहा, हरिंदर सिंह कालों की गल ले लो, तुसी कुलदीप सिंह कालों की गल ले लो जी, पर उदू बाद जी लहर सी, मूवमेंट सी जी, उन्होंने अपनी सरगर्मी कोई नहीं, कोई सरकारी नौकरी च चलिया गया, कोई किसी होर पासे चलिया गया, कोई सुच्चा सिंह छोटेपुर नाल चलिया गया, आप च चलिया गया। सो ये लोगों का पोलीटिकल महत्व एडा वड्डा है नहीं ग्राउंड के उत्ते, ਸਿੰਬੋਲਿਕ ਵੈਲਿਊ ਹੁੰਦੀ ਹੈ ਕਈ ਵਾਰ ਵੀ ਉਹ ਲੋਕ ਜਿਹੜੇ ਕਿਸੇ ਮੌਕੇ ਆਨੰਦਪੁਰ ਦੇ ਮਤੇ ਲਈ ਲੜ ਰਹੇ ਸੀ, ਜਿਹੜੇ ਕਿਸੇ ਮੌਕੇ ਇਹ ਲੜਦੇ ਰਹੇ ਆ, ਅੱਜ ਉਹ ਭਾਜਪਾ ਦੇ ਨਾਲ ਆ ਗਏ, ਕਿਉਂਕਿ ਦੋਏ ਗੱਲਾਂ ਸਭ ਤੋਂ ਵੱਡੀਆਂ ਨੇ ਨਾ ਜੀ। ਭਾਜਪਾ ਦਾ ਸਭ ਤੋਂ ਵੱਡਾ ਕ੍ਰਾਈਸਿਸ ਇਹ ਆ, ਖਾਸ ਕਰਕੇ ਪੰਜਾਬ ਭਾਜਪਾ ਦਾ, ਵੀ ਕਿਸਾਨ ਅੰਦੋਲਨ ਬਾਰੇ ਜਿਹੜੀ ਕੇਂਦਰ ਸਰਕਾਰ ਨੇ ਨੀਤੀ ਤੈਅ ਕੀਤੀ ਆ, ਜਾਂ ਜਿਵੇਂ ਉਹਦੀ ਹਾਮੀ ਭਰੀ ਆ ਪੰਜਾਬ ਵਾਲਿਆਂ ਨੇ, ਵੀ ਇਹਦਾ ਸਾਨੂੰ ਫਰਕ ਰੱਖਣਾ ਚਾਹੀਦਾ, ਖਿਆਲ ਰੱਖਣਾ ਚਾਹੀਦਾ। ਵੱਡੀ ਗੱਲ ਆ ਕਿਸਾਨ ਅੰਦੋਲਨ ਪ੍ਰਤੀ ਤੁਹਾਡੀ ਪਹੁੰਚ ਕੀ ਆ, ਭਾਜਪਾ ਚ ਮੇਨ ਕੰਸਰਨ ਆ ਜਿਹੜਾ ਉਹ ਇਸ ਗੱਲ ਨਾਲ ਆ, ਕਾਂਗਰਸ ਦੇ ਵਿੱਚ ਹੋਰ ਗੱਲਾਂ ਨਾਲ ਆ, ਆਮ ਪਾਰਟੀ ਨਾਲ ਹੋਰ ਗੱਲਾਂ ਨਾਲ ਆ, ਕਿਉਂਕਿ ਸਪੇਸ ਕਿਸੇ ਨੂੰ ਕਿੱਥੇ ਮਿਲਦੀ ਆ। ਗੱਠਜੋੜ ਟੁੱਟਿਆ ਭਾਜਪਾ ਦਾ, 23 ਸੀਟਾਂ ਸੀ ਇਹਨਾਂ ਕੋਲੇ, ਇਹਦਾ ਮਤਲਬ 94 ਸੀਟਾਂ ਨੇ ਜਿਹੜੀਆਂ ਉੱਥੇ ਇਹਨਾਂ ਕੋਲੇ ਖਾਲੀ ਨੇ। ਆਮ ਆਦਮੀ ਪਾਰਟੀ ਆ, ਉਹਦੇ ਕੋਲੇ ਵੀ ਸਪੇਸ ਖਾਲੀ ਆ, ਇਸ ਕਰਕੇ ਲਗਾਤਾਰ ਸ਼ਾਮਿਲ ਹੋਣ ਦੀ ਗੱਲ ਉਹ ਕਰ ਰਿਹਾ। ਪਰ ਸਵਾਲ ਤਾਂ ਬੰਦਿਆਂ ਦਾ ਥੋੜਾ ਜੀ, ਸਵਾਲ ਤਾਂ ਵਿਚਾਰ ਦਾ, ਸਵਾਲ ਤਾਂ ਏਜੰਡੇ ਦਾ। ਜਿਵੇਂ ਹੁਣ ਸਾਡੇ ਰਾਣਾ ਜੀ ਨੇ ਕਿਹਾ ਵੀ ਆਹ ਦੋ ਮੁੱਦੇ ਹੋਣਗੇ, ਸਿਹਤ ਦਾ ਕਿਉਂ ਨਹੀਂ ਹੋਊ ਜੀ, ਸਿੱਖਿਆ ਦਾ ਕਿਉਂ ਨਹੀਂ ਹੋਊ ਜੀ, ਕਰਜ਼ਾ ਮਾਫ਼ੀ ਦਾ ਕਿਉਂ ਨਹੀਂ ਹੋਊ ਜੀ, ਬਾਰਡਰ ਖੋਲਣ ਦਾ ਕਿਉਂ ਨਹੀਂ ਹੋਊ ਜੀ, ਜਿਹੜੀਆਂ ਕੁੜੀਆਂ ਨੂੰ PhD ਤੱਕ ਪੜ੍ਹਾਈ ਮੁਫ਼ਤ ਦੇਣੀ ਸੀ ਉਹ ਕਿਉਂ ਨਹੀਂ ਹੋਊ ਜੀ। ਸੋ ਇਸ ਕਰਕੇ ਜਿਹੜੇ ਮੁੱਦੇ ਇਹ ਚਾਹੁੰਦੇ ਆ, ਇਹ ਚਾਹੁੰਦੇ ਆ ਵੀ ਇਹਨਾਂ ਮੁੱਦਿਆਂ ਤੇ ਹੋ ਜਾਏ ਜਿਹੜੇ ਪਾਰਟੀ ਨੂੰ ਰਾਸ ਬਹਿੰਦੇ ਆ। ਇਸ ਕਰਕੇ ਗਰਾਊਂਡ ਰਿਐਲਿਟੀ ਹੈ ਜਿਹੜੀ, ਉਹਦੇ ਮੁੱਦੇ ਹੋਰ ਨੇ, ਉਹ ਹੋਰ ਤਰ੍ਹਾਂ ਦੇ ਮੁੱਦੇ ਨੇ ਜਿਨ੍ਹਾਂ ਦਾ ਮੈਂ ਤੁਹਾਨੂੰ ਵਿਸਥਾਰ ਚ ਗੱਲ ਵੀ ਕੀਤੀ ਆ, ਉਹਨਾਂ ਨੂੰ ਸੰਬੋਧਨ ਹੋਣ ਨੂੰ ਤਿਆਰ ਨਹੀਂ, ਉਹਨਾਂ ਤੋਂ ਧਿਆਨ ਦੂਜੇ ਪਾਸੇ ਲਿਜਾਣ ਖਾਤਰ ਆ ਜਿਹੜੀਆਂ ਖੇਡਾਂ ਖੇਡ ਰਹੇ ਨੇ ਨਾ ਜੀ, ਵਾਅਦੇ ਪੂਰਤੇ ਐ ਕਰਤੇ ਸਾਡੀ ਸਰਕਾਰ ਬਣੂ। ਭਾਜਪਾ ਨੂੰ ਪੱਕਾ ਹੀ ਪਤਾ ਸਾਡੀ ਕੋਈ ਸਰਕਾਰ ਨਹੀਂ ਬਣਦੀ, ਪਰ ਉਹ ਇਹ ਚਾਹੁੰਦੇ ਆ ਜਿਹਦੀ ਵੀ ਸਰਕਾਰ ਬਣੇ ਸਾਡੀਆਂ ਸ਼ਰਤਾਂ ਤੇ ਬਣੇ, ਸਾਡੇ ਆਰਬਿਟ ਦੇ ਵਿੱਚ ਬਣੇ, ਸਾਡੀ ਰਾਮਕਾਰ ਦੇ ਅੰਦਰ ਅੰਦਰ ਬਣੇ। ਮਾਲੀ ਸਾਹਿਬ, ਬੀਜੇਪੀ ਨੂੰ ਇਹ ਪਤਾ ਹੈ ਕਿ ਜਾਣਾ ਕਿੱਧਰ ਹੈ? ਬੀਜੇਪੀ ਜਦੋਂ ਇੱਥੇ ਪੰਜਾਬ 'ਚ ਪ੍ਰਚਾਰ ਕਰਦੀ ਹੈ ਅਤੇ ਕਹਿੰਦੀ ਅਸੀਂ ਦਲਿਤ ਮੁੱਖ ਮੰਤਰੀ ਬਣਾਉਣਾ, ਹੁਣ ਜਿਹੜਾ ਪ੍ਰਚਾਰ ਮੀਡੀਆ ਦੇ ਵਿੱਚ ਕਰਵਾਇਆ ਜਾ ਰਿਹਾ ਜਾਂ ਕੀਤਾ ਜਾ ਰਿਹਾ, ਤੁਸੀਂ ਉਹਨੂੰ ਜਿਵੇਂ ਮਰਜ਼ੀ ਸਮਝ ਲਓ ਮਾਲੀ ਸਾਹਿਬ, ਉਹਦੇ ਵਿੱਚ ਸਿੱਖ ਚਿਹਰੇ ਕਹਿ ਕੇ ਪ੍ਰੋਜੈਕਟ ਕੀਤਾ ਜਾ ਰਿਹਾ, ਬੀਜੇਪੀ ਨੂੰ ਪਤਾ ਜਾਣਾ ਕਿੱਧਰ ਹੈ ਸਰ? ਨਹੀਂ ਨਹੀਂ, ਬੀਜੇਪੀ ਬਹੁਤ ਕਲੀਅਰ ਆ ਵੀ ਪੰਜਾਬ ਦੇ ਵਿੱਚ ਉਹਨਾਂ ਦੇ ਪੈਰ ਨਹੀਂ ਲੱਗਦੇ, ਉਹ ਪਰ ਪੰਜਾਬ ਦੇ ਵਿੱਚ ਜਿਹੜੀ ਵੀ ਸਿਆਸਤ ਉੱਭਰੇ, ਕਿਸੇ ਵੀ ਗੱਠਜੋੜ ਦੀ ਉੱਭਰੇ, ਉਹਨੂੰ ਇਹ ਇੱਕ ਕੰਟਰੋਲ ਕਰਨ ਦੇ ਰੇਖਾ ਦੇ ਵਿੱਚ ਆ, ਵੀ ਇੱਕੋ ਇੱਕ ਪ੍ਰੈਸ਼ਰ ਗਰੁੱਪ ਦੇ ਤੌਰ ਤੇ ਉਹਨਾਂ ਨੇ ਕੰਮ ਕਰਨਾ, ਤਾਂ ਕਿ ਕਿਉਂਕਿ ਜਿਵੇਂ ਤੁਸੀਂ ਪਹਿਲਾਂ ਵੀ ਕਿਹਾ, ਪੰਜਾਬ ਦਾ ਰਿਸਪੋਂਸ ਸਿਸਟਮ ਹੋਰ ਆ, ਪੰਜਾਬ ਦੀਆਂ ਸਮੱਸਿਆਵਾਂ ਹੋਰ ਨੇ, ਜਿਵੇਂ ਮੁਲਕ 'ਚ ਨੀਤੀ ਪਾਲਸੀ ਚੱਲਦੀ ਆ, ਪੰਜਾਬ ਦਾ ਬਿਲਕੁਲ ਹੰਗਾਰਾ ਵੱਖਰਾ। ਕਿਸਾਨ ਅੰਦੋਲਨ 'ਚ ਤੁਸੀਂ ਦੇਖ ਲਓ ਪੰਜਾਬ ਧੁਰਾ ਬਣਿਆ ਹੋਇਆ, ਮਤਲਬ ਇਹ ਨਹੀਂ ਥੋੜਾ ਵਾ। ਇਸ ਕਰਕੇ ਇਹ ਇਹਨਾਂ ਨੂੰ ਪੰਜਾਬ ਦੀਆਂ ਵਿਸ਼ੇਸ਼ ਸਮੱਸਿਆਵਾਂ ਵਜੋਂ ਲੈ ਕੇ ਵੱਖਰੀ ਨੀਤੀ ਪਾਲਸੀ ਧਾਰਨ ਕਰਨ ਦੀ ਥਾਂ, ਇਹ ਜਿਵੇਂ ਆਲ ਇੰਡੀਆ ਲੈਵਲ ਤੇ ਸਾਰੇ ਮੁਲਕ ਨੂੰ ਹੱਕਦੇ ਨੇ, ਪੰਜਾਬ ਨੂੰ ਉਸ ਤਰ੍ਹਾਂ ਨਹੀਂ ਹੱਕਿਆ ਜਾਣਾ, ਜਿਹੜਾ ਉਸ ਤਰ੍ਹਾਂ ਦੀ ਕੋਸ਼ਿਸ਼ ਕਰੂਗਾ ਉਹਨੂੰ ਸਿਆਸੀ ਨੁਕਸਾਨ ਹੋਊਗਾ। ਠੀਕ ਹੈ ਦਿਆਲ ਥੋੜੀ ਸਾਹਿਬ, ਪੰਜਾਬ ਦੇ ਵਿੱਚ ਜਿਹੜੀ ਚੋਣ ਦੀ ਕਮਾਨ ਹੈ ਉਹ ਤੁਹਾਡੀ ਹਾਈ ਕਮਾਨ ਦੇ ਵਿੱਚੋਂ ਅਮਿਤ ਸ਼ਾਹ, ਜੇਪੀ ਨੱਡਾ ਕੌਣ ਸਾਂਭ ਰਿਹਾ? ਦਿਆਲ ਥੋੜੀ ਸਾਹਿਬ, ਕੇਪੀ ਸਿੰਘ ਜੀ, ਗੱਲ ਇਸ ਤਰ੍ਹਾਂ ਹੈ ਕਿ ਜਦੋਂ ਵੀ ਕਿਸੇ ਸੂਬੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਲੜਾਈ ਲੜਦੀ ਹੈ ਇਲੈਕਸ਼ਨ ਦੇ ਵਿੱਚ ਜਾਂ ਸੰਗਠਨ ਬਣਾਉਣ ਦੇ ਵਿੱਚ, ਤੇ ਹਮੇਸ਼ਾ ਕੇਂਦਰ ਵੱਲੋਂ ਕੁਝ ਇੰਚਾਰਜਾਂ ਦੀ ਨਿਯੁਕਤੀ ਕੀਤੀ ਜਾਂਦੀ ਹੈ। ਜਿਵੇਂ ਸਾਡੇ ਪੰਜਾਬ ਦੇ ਇੰਚਾਰਜ ਨਿਸ਼ਾਂਤ ਗੌਤਮ ਜੀ ਜਿਹੜੇ ਆਲ ਇੰਡੀਆ ਜਨਰਲ ਸੈਕਟਰੀ ਨੇ, ਔਰ ਸਾਡੇ ਜਿਹੜੇ ਪੰਜਾਬ ਦੇ ਇੰਚਾਰਜ ਵੀ ਨੇ ਔਰ ਰਾਜ ਸਭਾ ਮੈਂਬਰ ਵੀ ਨੇ। ਦੇਖੋ ਇਸ ਤਰ੍ਹਾਂ ਹੈ ਕਿ ਕੋਈ ਵੀ ਜਿਹੜੀ ਹੈਗੀ ਹੈ ਪਲਾਨਿੰਗ ਦੇ ਨਾਲ ਇਲੈਕਸ਼ਨ ਲੜ ਕੇ ਉਹਦੇ ਇੰਚਾਰਜ ਲਾ ਕੇ ਉਹ ਇਲੈਕਸ਼ਨ ਲੜੀ ਜਾਂਦੀ ਹੈ, ਔਰ ਸਾਡੇ ਨਿਸ਼ਾਂਤ ਗੌਤਮ ਜੀ ਜਿਹੜੇ ਹੈਗੇ ਨੇ ਉਹ ਸਾਡੇ ਇੰਚਾਰਜ ਲੱਗੇ ਹੋਏ ਨੇ। ਬਾਕੀ ਉਹ ਸਾਡੀ ਕੇਂਦਰੀ ਹਾਈ ਕਮਾਨ ਦੇ ਵਿੱਚੋਂ ਜਿਸ ਤਰ੍ਹਾਂ ਵੀ
ਤੁਸੀਂ ਸਾਰੀ ਗੱਲ ਸਮਝਦੇ ਹੋ ਕਿ ਜਿਸ ਤਰ੍ਹਾਂ ਦਾ ਪ੍ਰਚਾਰ ਚੱਲਣਾ ਹੈ ਉਹ ਪ੍ਰਚਾਰ ਪ੍ਰਚਾਰ ਦੇ ਤੌਰ ਤੇ ਰਾਜਨੀਤਿਕ ਆਗੂਆਂ ਨੇ ਵੀ ਆਉਣਾ ਹੈ, ਕੇਂਦਰੀ ਮੰਤਰੀਆਂ ਨੇ ਵੀ ਆਉਣਾ ਹੈ, ਉਹ ਸਾਰਾ ਇੱਕ ਸਿਸਟਮ ਦੇ ਅਧੀਨ ਹੋਣਾ ਹੈ। ਪਰ ਦਸ਼ੰਤ ਗੌਤਮ ਜੀ ਜਿਹੜੇ ਸਾਡੇ ਆ ਉਹ ਸਾਰੀ ਸਿੱਧੀ ਸਾਡੀ ਪੰਜਾਬ ਦੀ ਜਿਹੜੀ ਹਾਲਾਤ ਨੇ ਜਾਂ ਪੰਜਾਬ ਦੀ ਸੰਗਠਨ ਦਾ ਕੰਮ ਜਾਂ ਚੋਣ ਦਾ ਕੰਮ ਆ ਉਹ ਦੇਖ ਰਹੇ। 45 ਦਿਨ 'ਚ ਇਹ ਮਾਮਲਾ ਨਹੀਂ ਸੰਭਲਿਆ ਪੰਜਾਬ ਬੀਜੇਪੀ ਤੋਂ ਤਾਂ ਅਮਿਤ ਸ਼ਾਹ ਅਤੇ ਜੇਪੀ ਨੱਡਾ ਕਮਾਨ ਸਾਂਭਲਣਗੇ ਪੰਜਾਬ ਦੀ, ਇਹੋ ਜਿਹੀ ਖਬਰ ਹੈ? ਨਹੀਂ ਨਹੀਂ ਕੇਪੀ ਸਿੰਘ ਜੀ, ਇਹੋ ਜਿਹੀ ਕੋਈ ਗੱਲ ਨਹੀਂ। ਮੈਂ ਤੁਹਾਨੂੰ ਪਹਿਲਾਂ ਵੀ ਗੱਲ ਕਲੀਅਰ ਕੀਤੀ ਹੈ ਕਿ ਇੱਕ ਜਿਹੜਾ ਮੈਪ ਤਿਆਰ, ਮੈਂ ਵਾਪਸ ਆ ਜਾਊਂਗਾ ਦਿਆਲ ਸੋਢੀ, ਤੁਹਾਡੀ ਆਵਾਜ਼ ਨਹੀਂ ਆ ਰਹੀ ਮੇਰੇ ਕੋਲ। ਰਾਣਾ ਬਲਜੀਤ ਸਿੰਘ ਚਹਿਲ, ਜਿਸ ਤਰੀਕੇ ਨਾਲ ਪੰਜਾਬ ਦੇ ਏਜੰਡੇ ਸੈੱਟ ਕੀਤੇ ਜਾ ਰਹੇ ਹੈ, ਮਾਲੀ ਸਾਹਿਬ ਨੇ ਤੁਹਾਡੇ ਇਸ ਬਿਆਨ 'ਤੇ ਇਤਰਾਜ਼ ਦਿੱਤਾ ਹੈ। ਤੁਸੀਂ ਕਿਹਾ ਕਿ ਆਹ ਦੋ ਮੁੱਦਿਆਂ 'ਤੇ ਗੱਲ ਹੋਊਗੀ ਪੰਜਾਬ ਦੇ ਵਿੱਚ, ਵਿਚਾਰਾਂ ਦੀ ਗੱਲ ਕਿਉਂ ਨਹੀਂ ਹੋਊਗੀ? ਅਤੇ ਉਸ ਵਿਚਾਰਾਂ ਦੇ ਨਾਲ ਸਰ ਜਿਹੜਾ ਸਰਹੱਦ ਪਾਰ ਦਾ ਮਾਮਲਾ ਹੈ, ਜਿਹੜਾ ਦੂਜੇ ਮੁਲਕ ਦੇ ਨਾਲ ਗੁਆਂਢੀ ਮੁਲਕ ਦੇ ਨਾਲ ਵਪਾਰ ਦਾ ਮਾਮਲਾ, ਸਰ ਉਸ 'ਤੇ ਅਸੀਂ ਬੋਲਦੇ ਕਿਉਂ ਨਹੀਂ? ਰਾਣਾ ਬਲਜੀਤ ਸਿੰਘ ਚਹਿਲ, ਤੁਹਾਡੀ ਪਾਰਟੀ ਵੀ ਨਹੀਂ ਬੋਲਦੀ, ਇਕੱਲੇ ਨਵਜੋਤ ਸਿੰਘ ਸਿੱਧੂ ਬੋਲਦੇ ਆ, ਕੀ ਚੱਕਰ ਕੀ ਹੈ? ਨਹੀਂ ਨਹੀਂ ਕੇਪੀ ਸਾਹਿਬ, ਏਦਾਂ ਦੀ ਕੋਈ ਗੱਲ ਨਹੀਂ। ਮੈਂ ਮਾਲੀ ਸਾਹਿਬ ਦੀ ਗੱਲ ਨਾਲ ਬਿਲਕੁਲ ਇਸ ਚੀਜ਼ ਨਾਲ ਸਹਿਮਤ ਹਾਂ ਕਿ ਇਹਨਾਂ ਮੁੱਦਿਆਂ ਤੇ ਵੀ ਵਿਚਾਰਾਂ ਹੋਣੀਆਂ ਚਾਹੀਦੀਆਂ, ਪਰ ਪੋਲੀਟੀਕਲ ਪਾਰਟੀਜ਼ ਆਊਟ ਆਫ ਪੋਲੀਟੀਕਲ ਪਾਰਟੀ ਜਾ ਕੇ ਗੱਲ ਮੈਂ ਕਰ ਰਿਹਾ, ਜਿਹੜੀਆਂ ਪੋਲੀਟੀਕਲ ਪਾਰਟੀਆਂ ਇਹਨਾਂ ਜਮਾਤਾਂ ਨੇ ਇਹ ਚੱਕਰ ਇਹਨਾਂ ਗੱਲਾਂ ਬਾਰੇ ਸੋਚਿਆ ਹੀ ਨਹੀਂ, ਤੇ ਨਾ ਹੀ ਲੋਕ ਇਸ ਚੀਜ਼ ਬਾਰੇ ਸਵਾਲ ਕਰਨ ਵਾਸਤੇ ਤਿਆਰ ਆ। ਲੋਕ ਇਸ ਵੇਲੇ ਸਵਾਲ ਜਿਹਨਾਂ ਮੁੱਦਿਆਂ ਤੇ ਕਰਨ ਨੂੰ ਤਿਆਰ ਆ ਉਹ ਹੈ ਖੇਤੀ ਕਾਨੂੰਨ, ਜਿਹੜਾ ਬੀਜੇਪੀ ਨੂੰ ਸਵਾਲ ਹੋਣਾ ਲੋਕਾਂ ਦਾ ਵੀ ਉਹਦੇ ਲਈ ਤੁਸੀਂ ਕੀ ਕੀਤਾ ਕੀ ਨਹੀਂ ਕੀਤਾ, ਕੀ ਕਿਸਾਨਾਂ ਦੀ ਆਮਦਨੀ ਦੁੱਗਣੀ ਹੋਈ ਜਾਂ ਇਹਨਾਂ ਤਿੰਨਾਂ ਬਿੱਲਾਂ ਨੂੰ ਲੈ ਕੇ, ਤੇ ਕੈਪਟਨ ਅਮਰਿੰਦਰ ਸਿੰਘ ਲਈ ਹਰੇਕ ਸਟੇਟ ਦੇ ਅਲੱਗ ਅਲੱਗ ਮੁੱਦੇ ਹੁੰਦੇ ਆ, ਜਿਹੜੇ ਵੱਡੇ ਮੁੱਦੇ ਹੁੰਦੇ ਆ, ਜਿਵੇਂ ਪੰਜਾਬ ਦੇ ਵਿੱਚ ਸਿੱਖੀ ਦਾ ਮੁੱਦੇ ਨੂੰ ਲੈ ਕੇ ਸੈਂਟੀਮੈਂਟਸ ਨੂੰ ਲੈ ਕੇ ਇਸ ਵਾਰੀ ਬਹੁਤ ਤਰ੍ਹਾਂ ਦੇ ਸਵਾਲ ਹੋਣੇ ਆ ਉਹਨਾਂ ਪਾਰਟੀਆਂ ਨੂੰ ਜਿਨ੍ਹਾਂ ਦੇ 10 ਸਾਲ ਦੇ ਰਾਜ ਦੇ ਵਿੱਚ ਹੋਏ ਕਾਂਡ, ਤੇ ਜਾਂ ਜਿਨ੍ਹਾਂ ਪਾਰਟੀਆਂ ਨੇ ਇਸ ਗੁਟਕਾ ਸਾਹਿਬ ਹੱਥ ਦੇ ਵਿੱਚ ਫੜ ਕੇ ਉਹਨਾਂ ਚੀਜ਼ਾਂ ਨੂੰ ਸਾਰਟ ਆਊਟ ਤੇ ਉਹਨਾਂ ਬੰਦਿਆਂ ਨੂੰ ਅੰਦਰ ਕਰਨ ਦੀਆਂ ਗੱਲਾਂ ਕੀਤੀਆਂ ਸੀਗੀਆਂ। ਰਾਣਾ ਬਲਜੀਤ ਸਿੰਘ ਚਹਿਲ, ਜਜ਼ਬਾਤੀ ਮੁੱਦਿਆਂ ਦੀ ਅਸੀਂ ਗੱਲ ਕਰਦੇ ਹਾਂ, ਪੰਜਾਬ ਦੇ ਅਰਥਚਾਰੇ ਨੂੰ ਸੁਧਾਰਨ ਦੀ ਲੋੜ ਹੈ, ਕਿਉਂ ਨਹੀਂ ਅਸੀਂ ਗੱਲ ਕਰਦੇ ਕਿ ਸਰਹੱਦਾਂ ਦੇ ਵਿਚਾਲੇ ਵਪਾਰ ਹੋਣਾ ਚਾਹੀਦਾ ਹੈ, ਪੰਜਾਬ ਦਾ ਜਿਹੜਾ ਗੁਆਂਢੀ ਮੁਲਕ ਦੇ ਨਾਲ ਵਪਾਰ ਖੁੱਲ੍ਹੇ, ਕਿਉਂ ਨਹੀਂ ਤੁਸੀਂ ਕੇਂਦਰ ਸਰਕਾਰਾਂ 'ਤੇ ਪ੍ਰੈਸ਼ਰ ਬਿਲਟ ਅਪ ਕਰ ਪਾਉਂਦੇ? ਰਾਣਾ ਬਲਜੀਤ ਸਿੰਘ ਚਹਿਲ, ਜੋ ਦਿੱਲੀ ਚਾਹੁੰਦੀ ਹੈ ਸਰ, ਤੁਸੀਂ ਉਹੀ ਬੋਲਦੇ ਪਏ ਹੋ ਰਾਣਾ ਬਲਜੀਤ ਸਿੰਘ ਚਹਿਲ? ਬਿਲਕੁਲ ਨਹੀਂ, ਕੇਂਦਰ ਦੀ ਸਰਕਾਰ ਨੇ ਪੰਜਾਬੀਆਂ ਦੀ ਤਾਂ ਕੋਈ ਗੱਲ ਸੁਣਨ ਨੂੰ ਤਿਆਰ ਹੀ ਨਹੀਂ। ਸਿਰਫ ਉਹਦਾ ਸਭ ਤੋਂ ਵੱਡਾ ਕਾਰਨ ਇਹ ਰਿਹਾ ਵੀ ਕੈਪਟਨ ਅਮਰਿੰਦਰ ਸਿੰਘ ਨੇ ਪੰਜਾਬ ਸਰਕਾਰ ਨੇ ਕਿਸਾਨਾਂ ਦਾ ਸਾਥ ਦਿੱਤਾ। ਇਸ ਵੇਲੇ ਜਿਹੜੇ ਬੰਦੇ ਕਿਸਾਨਾਂ ਦੇ ਨਾਲ ਖੜੇ ਆ ਉਹ ਤਾਂ ਕੇਂਦਰ ਨੂੰ ਐਂ ਲੱਗਦੇ ਆ ਪਾਕਿਸਤਾਨ ਨਾਲ ਦੇ, ਉਹਨਾਂ ਨੂੰ ਤੱਤਵਾਦੀ ਲੱਗਦੇ ਆ ਉਹ। ਸੋ ਕੇਂਦਰ ਜੇ ਗੱਲ ਸੁਣਨ ਨੂੰ ਤਿਆਰ ਹੋਊਗੀ ਤਾਂ ਹੀ ਉਹਨਾਂ ਮੁੱਦਿਆਂ ਤੇ ਵਿਚਾਰਾਂ ਹੋਣਗੀਆਂ। ਰਾਣਾ ਚਹਿਲ, ਇੱਕ ਸਟੇਟਮੈਂਟ ਮੈਨੂੰ ਦੱਸ ਦਿਓ ਨਵਜੋਤ ਸਿੰਘ ਸਿੱਧੂ ਤੋਂ ਇਲਾਵਾ, ਜਿਹਨੇ ਲਾਂਘੇ ਖੋਲ੍ਹਣ ਦੀ ਗੱਲ ਕੀਤੀ ਹੋਵੇ, ਪੰਜਾਬ ਦੇ ਵਪਾਰ ਦੀ, ਪੰਜਾਬ ਦੇ ਅਰਥਚਾਰੇ ਦੀ ਗੱਲ ਕੀਤੀ ਹੋਵੇ ਇਸ ਬਾਬਤ? ਇੱਕ ਮੇਰੀ ਗੱਲ ਸੁਣੋ ਕੇਪੀ ਸਾਹਿਬ, ਜਿਹੜੀ ਗੱਲ ਸੀ ਮਾਲੀ ਸਾਹਿਬ ਨੂੰ ਪੋਲੀਟੀਕਲ ਤੌਰ ਤੇ ਜ਼ਿਆਦਾ ਪਤਾ ਹੋਊਗਾ, ਮੇਰੇ ਨਾਲ ਬਹੁਤ ਜ਼ਿਆਦਾ ਸੀਨੀਅਰ ਆ। ਨਵਜੋਤ ਸਿੰਘ ਸਿੱਧੂ ਨੂੰ ਜਿਵੇਂ ਅੱਗੇ ਲਿਆ ਕੇ ਗੱਲ ਕੀਤੀ ਗਈ ਆ, ਜੋ ਪਾਕਿਸਤਾਨ ਦੇ ਹਾਲਾਤ ਸੀ, ਕਿਉਂ ਮੁੱਦਾ ਨਵਜੋਤ ਸਿੱਧੂ ਦੇ ਥਰੂ ਲਿਆਂਦਾ ਗਿਆ, ਕਿਉਂ ਉਹਨੂੰ ਸਾਰਟ ਆਊਟ ਕਰਵਾਇਆ ਗਿਆ, ਸਭ ਪਤਾ ਮਾਲੀ ਸਾਹਿਬ ਨੂੰ। ਤੁਸੀਂ ਅਗਲੇ ਤੁਹਾਡੇ ਸੈਗਮੈਂਟ ਦੇ ਵਿੱਚ ਪੁੱਛ ਲਿਓ ਵੀ ਕੀ ਕਾਰਨ ਹੈ। ਦੂਸਰੀ ਗੱਲ ਇਹ ਆ, ਬਿਲਕੁਲ ਪੰਜਾਬ ਦੀ ਮੈਂ ਕਹਿਣਾ ਲੀਡਰਸ਼ਿਪ ਹੀ ਨਿਖਿੱਧ ਆ। ਜੇ ਐਡੀ ਨਿਖਿੱਧ ਲੀਡਰਸ਼ਿਪ ਚਾਹੇ ਕਾਂਗਰਸ ਦੇ ਵਿੱਚ ਜਾਂ ਅਕਾਲੀ ਦਲ ਦੇ ਵਿੱਚ ਜਾਂ ਬੀਜੇਪੀ ਦੇ ਵਿੱਚ ਨਾ ਹੁੰਦੀ, ਸ਼ਾਇਦ ਜੋ ਸਮੱਸਿਆਵਾਂ ਨਾਲ ਪੰਜਾਬ ਜੂਝ ਰਿਹਾ ਅੱਜ ਨਾ ਜੂਝਦਾ ਹੁੰਦਾ। ਦਿਆਲ ਸੋਢੀ, ਤੁਸੀਂ ਇਹ ਡਿਮਾਂਡ ਕਰ ਸਕਦੇ ਹੋ, ਤੁਸੀਂ ਪੰਜਾਬ ਦਾ ਇਲੈਕਸ਼ਨ ਏਜੰਡਾ ਤਿਆਰ ਕਰ ਰਹੇ ਹੋ ਨਾ, ਪੰਜਾਬ ਬੀਜੇਪੀ ਇਹ ਡਿਮਾਂਡ ਕਰੂਗੀ ਕਿ ਪੰਜਾਬ ਦੇ ਅਰਥਚਾਰੇ ਨੂੰ ਲੀਹ 'ਤੇ ਲਿਆਉਣ ਦੇ ਲਈ ਵਪਾਰ ਹੋਣਾ ਚਾਹੀਦਾ ਸਰਹੱਦਾਂ ਦੇ ਆਰ ਪਾਰ? ਬਿਲਕੁਲ ਜੀ, ਜਿਸ ਦੇ ਨਾਲ ਸੂਬੇ ਦੀ ਤਰੱਕੀ ਹੁੰਦੀ ਹੋਵੇ, ਭਾਰਤੀ ਜਨਤਾ ਪਾਰਟੀ ਹਮੇਸ਼ਾ ਉਹਦੀ ਵਕਾਲਤ ਕਰਦੀ ਹੈ। ਅਸੀਂ ਤਾਂ ਅੱਜ ਵੀ ਕਹਿੰਦੇ ਹਾਂ ਕਿ ਜਿਹੜੇ ਸਾਡੇ ਗੁਆਂਢੀ ਮੁਲਕ ਹੈ ਉਹਨਾਂ ਦੇ ਨਾਲ ਜਿਹੜਾ ਵਪਾਰ ਖੁੱਲ੍ਹੇ ਉਹਦੇ ਨਾਲ ਕਿਸਾਨ ਨੂੰ ਵੀ ਫਾਇਦਾ ਹੋਣਾ ਹੈ, ਉਹਦੇ ਨਾਲ ਸੂਬੇ ਦੀ ਵੀ ਤਰੱਕੀ ਹੋਣੀ ਹੈ। ਤੁਸੀਂ ਆਪਦੇ ਮੈਨੀਫੈਸਟੋ ਵਿੱਚ ਲਿਖਣ ਜਾ ਰਹੇ ਹੋ ਦਿਆਲ ਸੋਢੀ, ਜਾਂ ਸਿਰਫ ਮੇਰੇ ਸਵਾਲ ਦਾ ਜਵਾਬ ਦੇਣ ਵਾਸਤੇ ਬੈਠੇ ਹੋ? ਬਸ ਕੇਪੀ ਸਿੰਘ ਜੀ, ਪੰਜਾਬ ਹਿੱਤ ਦੇ ਵਿੱਚ ਜੋ ਵੀ ਗੱਲਾਂ ਹੋਣਗੀਆਂ ਚੋਣ ਮੈਨੀਫੈਸਟੋ ਦੇ ਵਿੱਚ ਆਉਣਗੀਆਂ, ਔਰ ਭਾਰਤੀ ਜਨਤਾ ਪਾਰਟੀ 117 ਦੀਆਂ 117 ਸੀਟਾਂ ਲੜੂਗੀ, ਔਰ ਮੈਂ ਦਾਅਵੇ ਨਾਲ ਕਹਿਣਾ ਹੈ ਕਿ ਭਾਰਤੀ ਜਨਤਾ ਪਾਰਟੀ ਸਰਕਾਰ ਵੀ ਬਣਾਊ। ਹਾਂ ਮਿਸਟਰ ਚਹਿਲ, ਹਾਂ ਮੈਂ ਕੇਪੀ ਸਾਹਿਬ ਇੱਕ ਗੱਲ ਕਰ ਰਿਹਾ ਸੀ ਤੁਹਾਡੀ, ਅੱਜ ਕੱਲ੍ਹ ਜਿਹੜੀ ਚੀਜ਼ ਤੋਂ ਪੋਲੀਟੀਕਲ ਬੈਨੀਫਿਟ ਹੁੰਦਾ ਉਹੀ ਚੀਜ਼ ਟੀਵੀ ਤੇ ਬੋਲੀ ਜਾਂਦੀ ਹੈ, ਉਹੀ ਕੀਤੀ ਜਾਂਦੀ ਹੈ। ਜੇ ਅੱਜ ਤੁਸੀਂ ਸਵਾਲ ਇਹਨਾਂ ਮੁੱਦਿਆਂ ਨੂੰ ਲੈ ਕੇ ਕੀਤਾ, ਵਪਾਰ ਦੀ ਗੱਲ ਕੀਤੀ, ਸਭ ਤੋਂ ਪਹਿਲਾਂ ਸਾਡਾ ਜਿਹੜਾ ਕਿਸਾਨ ਆ
ਜਿਹਨੇ ਵਪਾਰ ਕਰਨਾ ਉਹਨੂੰ ਖੁਸ਼ਹਾਲ ਕਰਨ ਦੀ ਇਹਨਾਂ ਨੇ ਕੋਈ ਨੀ ਗੱਲ ਕੀਤੀ, ਉਹਨੂੰ ਤਾਂ ਮਾਰਨ ਦੀ ਗੱਲ ਕਰੀ ਜਾਂਦੇ ਆ ਤਿੰਨ ਕਾਨੂੰਨ ਲਿਆ ਕੇ। ਜੇ ਇੰਨਾ ਕਿਸਾਨੀ ਦਾ ਜਾਂ ਵਪਾਰ ਦਾ ਪਿਆਰ ਆ ਤਾਂ ਇਹ ਜਾ ਕੇ ਕਿਸਾਨਾਂ ਦੇ ਉੱਤੇ ਜਿਹੜੇ ਤਿੰਨੇ ਬਿੱਲ ਆ ਵਾਪਸ ਲਿਆਉਣ, ਕਿਸਾਨਾਂ ਦੀਆਂ ਸ਼ਹਾਦਤਾਂ ਉਹਨਾਂ ਨੂੰ ਪ੍ਰਣਾਮ ਕਰਨ। ਜੇ ਪੰਜਾਬ ਪ੍ਰਤੀ ਇਹਨਾਂ ਬੀਜੇਪੀ ਦੇ ਲੀਡਰਾਂ ਦੀ ਸੰਜੀਦਗੀ ਹੁੰਦੀ, ਇਹਨਾਂ ਦੀ ਕਮੇਟੀ ਅੱਜ ਦਿੱਲੀ ਵਾਲਿਆਂ ਨੇ ਫੈਸਲਾ ਕਿਉਂ ਲਿਆ? ਕਿਉਂਕਿ ਇੱਥੋਂ ਜੋ ਭਾਵਨਾਵਾਂ ਸੀ ਪੰਜਾਬੀਆਂ ਦੀਆਂ ਕਿਸਾਨਾਂ ਦੀਆਂ, ਸਹੀ ਡਿਲੀਵਰ ਨਹੀਂ ਕਰ ਪਾਏ ਡਿਊ ਟੂ ਦੇਅਰ ਪਰਸਨਲ ਜਿਹੜੇ ਬੈਨੀਫਿਟ ਸੀ। ਹੁਣ ਜਿਵੇਂ ਗਰੇਵਾਲ ਸਾਹਿਬ ਆ, ਗਰੇਵਾਲ ਸਾਹਿਬ ਜਾ ਕੇ ਹਮੇਸ਼ਾ ਦਿੱਲੀ ਦੀ ਗੱਲ ਕਿਉਂ ਕਰਦੇ, ਕਿਸਾਨਾਂ ਦੀ ਕਿਉਂ ਨਹੀਂ ਕਰਦੇ? ਕਿਉਂਕਿ ਸ਼ਾਇਦ ਉਹਨਾਂ ਨੂੰ ਲੱਗਦਾ ਵੀ ਦਿੱਲੀ ਦੇ ਵਿੱਚ ਕਿਤੇ ਨਾ ਕਿਤੇ ਮੈਂ ਪਲਾਂਟ ਹੋ ਜਾਊਂਗਾ ਤੇ ਆਪਦਾ ਕੁਰਸੀ ਦਾ ਆਨੰਦ ਮਾਣੂੰਗਾ। ਜਿੰਨਾ ਚਿਰ ਕਿਸੇ ਵੀ ਪਾਰਟੀ ਦੇ ਨਾਲ, ਕਿਸੇ ਵੀ ਪਾਰਟੀ ਦੇ, ਚਾਹੇ ਕਾਂਗਰਸ ਹੋਵੇ, ਚਾਹੇ ਅਕਾਲੀ ਦਲ ਹੋਵੇ, ਚਾਹੇ ਹੋਰ ਪਾਰਟੀਆਂ, ਲੋਕਾਂ ਦੇ ਮੁੱਦਿਆਂ ਨੂੰ ਲੈ ਕੇ ਨਹੀਂ ਸੋਚਦੀਆਂ, ਟੀਵੀਆਂ ਤੋਂ ਪਾਸੇ ਹੋ ਕੇ ਲੋਕਾਂ ਦੀਆਂ ਸੱਥਾਂ ਦੇ ਵਿੱਚ ਜਾ ਕੇ, ਉਦੋਂ ਤੱਕ ਇਹ ਮੁੱਦੇ ਨਹੀਂ ਹੱਲ ਹੋ ਸਕਦੇ। ਚਲੋ ਮੈਂ ਇੱਕ ਹੋਰ ਛੋਟਾ ਬ੍ਰੇਕ ਲਊਂਗਾ, ਬ੍ਰੇਕ ਤੋਂ ਬਾਅਦ ਵਾਪਸ ਆਵਾਂਗੇ। ਮਾਲੀ ਸਾਹਿਬ ਤੋਂ ਇਹ ਸਵਾਲ ਸਮਝਣ ਦੀ ਕੋਸ਼ਿਸ਼ ਕਰਾਂ ਕਿ ਕਿਸਾਨਾਂ ਦੇ ਮਾਮਲੇ ਵਿੱਚ ਪੰਜਾਬ ਬੀਜੇਪੀ ਕੀ ਕਰ ਸਕਦੀ ਹੈ ਅਤੇ ਕੀ ਉਹਨੇ ਹੁਣ ਤੱਕ ਕੀਤਾ ਹੈਗਾ, ਅਤੇ ਹੁਣ ਇਹ ਮਸਲਾ ਸੁਲਝਾਉਣ ਦੇ ਲਈ ਜਿਹੜੀ ਹਾਈ ਕਮਾਨ ਦੇ ਨਾਲ ਇਹਨਾਂ ਦੇ ਬੈਠਕਾਂ ਹੋ ਰਹੀਆਂ ਉਹਦੇ ਵਿੱਚ ਕਿਹੜੀ ਪਲਾਨਿੰਗ ਕੀਤੀ ਜਾ ਰਹੀ ਹੈ। ਵਾਪਸ ਆ ਰਿਹਾ। ਇੱਕ ਫਿਰ ਤੁਹਾਡਾ ਸਵਾਗਤ ਕਰਦੇ ਹਾਂ। ਵੱਡਾ ਸਵਾਲ ਇੱਕ ਪੁੱਛ ਰਿਹਾ ਸੀ, ਵੱਡਾ ਸਵਾਲ ਇਹ ਪੁੱਛ ਰਿਹਾ ਅਕਾਲੀਆਂ ਨਾਲ ਗੱਠਜੋੜ ਟੁੱਟਣ ਤੋਂ ਬਾਅਦ ਪੰਜਾਬ 'ਚ ਭਾਜਪਾ ਕਿਹੜੀ ਗਿਣਤੀ ਬਿਣਤੀ 'ਚ ਲੱਗੀ ਹੈ? ਦਿਆਲ ਸੋਢੀ ਸਾਹਿਬ, ਜਿਹੜੇ ਕਿਸਾਨਾਂ ਦੇ ਮਸਲੇ ਆ, ਤੁਸੀਂ ਉੱਥੇ ਗੱਲ ਕੀਤੀ ਹੈ ਹਾਈਕਮਾਨ ਨਾਲ ਵੀ ਇਹ ਮਸਲੇ ਦਾ ਹੱਲ ਕਰਾਓ, ਉਸ ਤੋਂ ਬਾਅਦ ਹੀ ਅਸੀਂ ਜਿਹੜਾ ਤੁਸੀਂ ਅਲਟੀਮੇਟਮ ਸਾਨੂੰ ਦੇ ਰਹੇ ਹੋ ਉਸ ਤੋਂ ਬਾਅਦ ਹੀ ਅਸੀਂ ਆਪਦਾ ਕੁਨਮਾ ਵਧਾਵਾਂਗੇ, ਅਸੀਂ ਗਰਾਊਂਡ 'ਤੇ ਕੰਮ ਕਰਾਂਗੇ। ਦਿਆਲ ਸੋਢੀ ਸਾਹਿਬ, ਇਹ ਗੱਲ ਕੀਤੀ ਤੁਸੀਂ ਸਰ ਉੱਥੇ? ਕੇਪੀ ਸਿੰਘ ਜੀ, ਭਾਰਤੀ ਜਨਤਾ ਪਾਰਟੀ ਜਦੋਂ ਦਾ ਕਿਸਾਨ ਅੰਦੋਲਨ ਚੱਲਿਆ ਉਦੋਂ ਤੋਂ ਹੀ ਜਿਹੜੀ ਹੈਗੀ ਹੈ ਕੇਂਦਰੀ ਹਾਈਕਮਾਨ ਦੇ ਨਾਲ ਰਾਬਤਾ ਵੀ ਕਰ ਰਹੀ ਹੈ, ਔਰ ਜਿਸ ਤਰ੍ਹਾਂ ਪਹਿਲਾਂ ਸੁਰਜੀਤ ਜੈਨੀ ਜੀ ਔਰ ਹਰਜੀਤ ਗਰੇਵਾਲ ਜੀ ਦੀ ਵੀ ਡਿਊਟੀ ਲਾਈ ਗਈ ਸੀ, ਉਹਨਾਂ ਨੇ ਵੀ 11 ਮੀਟਿੰਗਾਂ ਕਰਵਾਈਆਂ ਨੇ। ਲੇਕਿਨ ਪੰਜਾਬ ਦਾ ਮੁੱਦਾ ਵੀ ਕਿਸਾਨੀ ਦੇ ਤੌਰ ਦੇ ਉੱਤੇ ਉੱਥੇ ਗੱਲ ਹੋਈ ਹੈ, ਔਰ ਕੇਂਦਰੀ ਹਾਈਕਮਾਨ ਵੱਲੋਂ ਬੜੇ ਵਿਸ਼ਵਾਸ ਨਾਲ ਕਿਹਾ ਗਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਇਹ ਕਿਸਾਨਾਂ ਦਾ ਅੰਦੋਲਨ ਚੱਲ ਰਿਹਾ ਹੈ ਇਹ ਵੀ ਕਿਸਾਨਾਂ ਦੀਆਂ ਮੰਗਾਂ ਮੰਨ ਕੇ ਸਾਰਾ ਅਸੀਂ ਹੱਲ ਕਰ ਲਵਾਂਗੇ, ਉਹਦੇ ਉੱਤੇ ਪੂਰਾ ਵਿਚਾਰ ਚਰਚਾ ਹੋਇਆ। ਔਰ ਮੈਨੂੰ ਪੂਰੀ ਉਮੀਦ ਹੈ ਕਿ ਜਿਸ ਤਰ੍ਹਾਂ ਪੰਜਾਬ ਹਾਈਕਮਾਨ ਨੇ ਵਿਸ਼ਾ ਰੱਖਿਆ ਔਰ ਸਾਰੀ ਗੱਲ ਰੱਖੀ ਹੈ, ਉਹਦੇ ਉੱਤੇ ਕੇਂਦਰੀ ਹਾਈਕਮਾਨ ਜ਼ਰੂਰ ਮੋਹਰ ਲਾ ਕੇ ਕਿਸਾਨਾਂ ਦੇ ਅੰਦੋਲਨ ਨੂੰ ਖਤਮ ਕਰਾਉਣ ਦੀ ਕੋਸ਼ਿਸ਼ ਕਰੂ। ਮਾਸਟਰ ਮੋਲਾ, ਅਨਿਲ ਜੋਸ਼ੀ, ਕੇਡੀ ਭੰਡਾਰੀ, ਇਹਨਾਂ ਦੇ ਇਤਰਾਜ਼ ਤੁਸੀਂ ਦਰਜ ਕਰਾਏ ਉੱਥੇ ਸੋਢੀ ਸਾਹਿਬ, ਜਾਂ ਇਹ ਲੋਕ ਗਲਤ ਕਹਿ ਰਹੇ ਆ? ਦੇਖੋ ਕੇਪੀ ਸਿੰਘ ਜੀ, ਗੱਲ ਇਸ ਤਰ੍ਹਾਂ ਹੈ ਕਿ ਪਾਰਟੀ ਦੇ ਵਿੱਚ ਕੋਈ ਵੀ ਪਾਰਟੀ ਹੈ ਕਿ ਹਰ ਇੱਕ ਵਿਅਕਤੀ ਨੂੰ ਹਰ ਇੱਕ ਗੱਲ ਕਹਿਣ ਦਾ ਅਧਿਕਾਰ ਹੈ, ਲੇਕਿਨ ਜੋ ਉਹਨਾਂ ਦੀਆਂ ਭਾਵਨਾਵਾਂ ਨੇ ਜਾਂ ਉਹਨਾਂ ਨੇ ਜੋ ਆਪਣੇ ਵਿਚਾਰ ਪ੍ਰਗਟ ਕੀਤੇ। ਹਾਂਜੀ ਸੋਢੀ ਸਾਹਿਬ, ਬੋਲੋ ਬੋਲੋ, ਤੁਹਾਡੀ ਗੱਲਬਾਤ ਉਹਨਾਂ ਨੇ ਸਾਰੀ ਗੱਲਬਾਤ ਕੇਂਦਰ ਦੀ ਹਾਈਕਮਾਨ ਦੇ ਧਿਆਨ 'ਚ ਹੈ, ਔਰ ਮੈਨੂੰ ਪੂਛਦਾ ਜਿਹੜਾ ਨਿਬੇੜਾ ਹੈ ਉਹ ਬਹੁਤ ਜਲਦੀ ਹੋਣ ਜਾ ਰਿਹਾ ਹੈ। ਸਰ ਨਿਬੇੜਾ ਕੀ ਕਰੋਗੇ ਨਾ, ਆਪਾਂ ਤਾਂ ਡਿਪਲੋਮੈਟਿਕ ਗੱਲ ਕਰਦੇ ਪਏ ਦਿਆਲ ਸੋਢੀ ਸਾਹਿਬ, ਆਪਾਂ ਗਲਤ ਕਲੀਅਰ ਕਰਦੇ ਨਹੀਂ ਪਏ, ਨਿਬੇੜਾ ਕੀ ਹੋਣ ਜਾ ਰਿਹਾ? ਪੰਜਾਬ ਭਾਜਪਾ ਦਾ ਅੰਦਰੂਨੀ ਕਲੇਸ਼ ਦਾ ਨਿਬੇੜਾ ਹੋਣ ਜਾ ਰਿਹਾ ਜਾਂ ਕਿਸਾਨਾਂ ਦੀ ਜਿਹੜੀ ਡਿਮਾਂਡ ਹੈ ਖੇਤੀ ਕਾਨੂੰਨ ਰੱਦ ਕਰਨ ਦੀ ਉਹਦਾ ਨਿਬੇੜਾ ਹੋਣ ਜਾ ਰਿਹਾ? ਜੋ ਵੀ ਫੈਸਲੇ ਕਿਸਾਨਾਂ ਦੇ ਨਾਲ ਗੱਲ ਕਰਕੇ ਕਿਸਾਨ ਦੇ ਹਿੱਤ ਦੇ ਵਿੱਚ ਕਿਸਾਨ ਚਾਹੁਣਗੇ ਉਸ ਉਹਨਾਂ ਦੀ ਜਿਹੜੀ ਮੰਗ ਹੈ ਉਹ ਮੰਨ ਕੇ ਕਿਸਾਨਾਂ ਨੂੰ ਵਾਪਸ ਘਰ ਭੇਜਿਆ ਜਾਊਗਾ। ਕੇਪੀ ਜੀ, ਚਲੋ ਦਿਆਲ ਸੋਢੀ ਸਾਹਿਬ, ਇਹ ਬੜਾ ਡਿਪਲੋਮੈਟਿਕ ਤੁਸੀਂ ਜਵਾਬ ਦੇ ਰਹੇ ਹੋ, ਕੋਈ ਕੰਕਰੀਟ ਜਵਾਬ ਨਹੀਂ ਤੁਸੀਂ ਦੇ ਰਹੇ ਦਿਆਲ ਸੋਢੀ ਸਾਹਿਬ, ਜੇ ਕੋਈ ਕੰਕਰੀਟ ਜਵਾਬ ਹੈਗਾ ਸਰ ਹਾਈਕਮਾਨ ਨੇ ਸਿੱਧੇ ਸ਼ਬਦਾਂ 'ਚ ਤੁਹਾਨੂੰ ਕਿਹਾ ਹੋਊਗਾ ਨਾ ਵੀ ਭਾਈ ਅਸੀਂ ਵਾਪਸ ਕਰਨੇ ਆ ਨਹੀਂ ਕਰਨੇ, ਰੱਦ ਕਰਨੇ ਨਹੀਂ ਕਰਨੇ, ਤੁਸੀਂ ਖੁੱਲ੍ਹ ਕੇ ਕਿਉਂ ਨਹੀਂ ਬੋਲਦੇ ਪਏ ਗੇ ਦਿਆਲ ਸੋਢੀ ਸਾਹਿਬ? ਮੇਰਾ ਕੇਪੀ ਸਿੰਘ ਜੀ ਕਹਿਣਾ ਇਹ ਗੱਲ ਹੈ ਕਿ ਅਸੀਂ ਕੇਂਦਰੀ ਹਾਈਕਮਾਨ ਦੇ ਅੱਗੇ ਸਾਰੀ ਗੱਲ ਰੱਖ ਦਿੱਤੀ ਹੈ, ਉਹਨਾਂ ਨੇ ਕਿਹਾ ਕਿ ਕਿਸਾਨ ਹਿੱਤ ਦੇ ਵਿੱਚ ਜੋ ਕਿਸਾਨ ਚਾਹੁੰਦੇ ਆ ਅਸੀਂ ਉਹਨਾਂ ਦਾ ਮਸਲਾ ਨਿਬੇੜਨ ਜਾ ਰਹੇ ਹਾਂ। ਉਹਨਾਂ ਨੇ ਅੱਗੋਂ ਕਿਹਾ ਕਿ ਤੁਹਾਡੇ ਲੀਡਰਾਂ ਨੇ ਸਾਨੂੰ ਸਹੀ ਜਾਣਕਾਰੀਆਂ ਨਹੀਂ ਦਿੱਤੀਆਂ, ਇੱਥੇ ਦਿਆਲ ਸੋਢੀ ਸਾਹਿਬ ਮੀਟਿੰਗ ਵਿੱਚ ਚਰਚਾ ਹੋਈ ਹੈ? ਨਹੀਂ, ਇਹੋ ਜੀ ਕੋਈ ਗੱਲ ਨਹੀਂ। ਦੇਖੋ ਮੈਂ ਪਹਿਲਾਂ ਵੀ ਕਿਹਾ ਕਿ ਸਾਡੇ ਜਿਹੜੇ ਕੇਂਦਰ ਦੇ ਇੰਚਾਰਜ ਹੈ ਉਹ ਇੰਚਾਰਜ ਸਹਿ ਇੰਚਾਰਜ ਹਰ ਹਫ਼ਤੇ ਪੰਜਾਬ ਦੇ ਵਿੱਚ ਆਉਂਦੇ ਆ, ਸਾਰੀ ਸਥਿਤੀ ਦਾ ਉਹਨਾਂ ਨੂੰ ਪਤਾ ਹੈ, ਉਹਨਾਂ ਨੇ ਕੇਂਦਰ ਨੂੰ ਸਾਰੀ ਸਥਿਤੀ ਤੋਂ ਜਾਣੂ ਕਰਵਾਇਆ। ਇਹੋ ਜੀ ਕੋਈ ਗੱਲ ਨਹੀਂ ਹੈ ਕਿ ਪੰਜਾਬ ਭਾਜਪਾ ਨੇ ਕਿਸੇ ਗੱਲ ਦੇ ਵਿੱਚ ਸਥਿਤੀ ਜਾਣੂ ਕਰਵਾਉਣ ਤੋਂ ਕੋਈ ਕਤਾਹੀ ਕੀਤੀ ਹੋਵੇ। ਯਾਨੀ ਕਿ ਮਾਸਟਰ ਮੋਹਨ ਲਾਲ, ਅਨਿਲ ਜੋਸ਼ੀ, ਕੇਡੀ ਭੰਡਾਰ ਦੇ ਬਿਆਨਾਂ ਨਾਲ ਤੁਸੀਂ ਇਤਫਾਕ ਨਹੀਂ ਰੱਖਦੇ? ਮਾਲੀ ਸਾਹਿਬ ਸਵਾਲ ਇਹ ਹੈਗਾ ਕਿ ਇਕਲਾ ਚਲੋ ਵਾਲਾ ਜਿਹੜਾ ਫਾਰਮੂਲਾ ਪੰਜਾਬ ਵਿੱਚ ਕਾਮਯਾਬ ਹੋ ਸਕਦਾ ਬੀਜੇਪੀ ਦਾ, ਕਿਉਂਕਿ ਪੰਜਾਬ ਬੀਜੇਪੀ ਹੁਣ ਜਿਸ ਤਰੀਕੇ ਨਾਲ ਕੰਮ ਕਰਦੀ ਪਈ ਹੈ ਉਹ ਇਹ ਗੱਲ ਵਾਰ ਵਾਰ ਆਪਦੇ ਦਾਅਵੇ ਵਿੱਚ ਕਹਿੰਦੀ ਹੈ ਕਿ ਤੁਸੀਂ ਦੇਖਿਓ ਅੱਗੇ ਅੱਗੇ ਹੁੰਦਾ ਕੀ ਹੈ, ਅਸੀਂ ਸਰਕਾਰ ਬਣਾਵਾਂਗੇ ਇੱਥੇ। ਮਾਲੀ ਸਾਹਿਬ ਨਹੀਂ, ਗੱਲ ਇਹ ਆ, ਦੇਖੋ ਜੀ ਜਦੋਂ
ਇਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਮਤਲਬ ਜਿਹਨੂੰ ਆਪਾਂ ਕਹਿੰਦੇ ਠੋਸਾ ਦਿਖਾਇਆ ਹਰਿਆਣੇ ਤੇ ਦਿੱਲੀ ਚ, ਉਦੋਂ ਹਾਲਤ ਹੋਰ ਸੀ। ਹੁਣ ਹਾਲਤ ਬਹੁਤ ਬਦਲ ਗਈ, ਕਿਸਾਨ ਅੰਦੋਲਨ ਹੋਣ ਕਰਕੇ, ਕੋਰੋਨਾ ਹੋਣ ਕਰਕੇ। ਉਦੋਂ ਸ਼੍ਰੋਮਣੀ ਕਮੇਟੀ ਦੀ ਚੋਣ ਕਰਾਉਣ ਦੀ ਵੀ ਗੱਲ ਸੀ ਵੀ ਤਾਂ ਕਿ ਇੱਕ ਸਿੱਖ ਧਿਰਾ ਜਿਹੜੀ ਜੈਨੂਅਨ ਹੋਵੇ, ਜਿਹਦੀ ਕ੍ਰੈਡੀਬਿਲਿਟੀ ਹੋਵੇ, ਸਾਖ ਹੋਵੇ, ਉਹ ਭਰਿਆ। ਉਹ ਸਕੀਮਾਂ ਨਹੀਂ ਪੂਰੀਆਂ ਹੋਈਆਂ ਤੇ ਮੁੜ ਕੇ ਕਿਸਾਨ ਅੰਦੋਲਨ ਵਾਲਾ ਇਸ ਰੂਪ ਚ ਉਭਰਿਆ ਆ ਵੀ ਜਿਹੜਾ ਪੂਰਾ ਭਾਜਪਾ ਦੇ ਨਾਲ ਵਿਰੋਧ ਚ ਖੜ ਗਿਆ।